ਪਰਹਾਰ ਸਾਹਿਬ ਅਕਾਲੀ ਦਾ ਜਿੰਦਾਬਾਦ ਬਹੁਜਨ ਸਮਾਜ ਪਾਰਟੀ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਬਸਪਾ ਗਠਬੰਧਨ ਜਿੰਦਾਬਾਦ ਆਜੋ ਜੀ मैं अपने छोटे वीर बलराज सिंह चौहान यादविंदर सिंह बेदी किसान विंग के जो प्रेजिडेंट हैं अकाली दल के बहुजन समाज पार्टी के पवन जी हलका प्रधान इन्हों सिमरनजीत गरेवाल जिन्हें भी साथी सहयोगी सज्जन थोड़ा पत्रकार भाईचारे का बहुत बहुत धन्यवाद करता तो हुशियारपुर के लोगों का भी बहुत बहुत धन्यवाद करता कि जिन्होंने मैनू अज तक इन्ना प्यार दिता इस शहर नू इस शहर के लोगों नू मैं दिलों प्यार करदा तो मैं इन्हां दी वड्डी पद्धर ते सेवा करनी चाहुंदा जिहड़ी सेवा के होर नेता नहीं कर सके जिहड़ियां घाटां उन्हां ने छड़ दित्तियां वो मैं इहनू पूरा करांगा। इस शहर नू मैं अंतरराष्ट्री पद्धर दा शहर बनाउणा चाहुंदा। बहुत सुंदर शहर है, पहाड़ियां दे नाल है, तीन चार ब्यूटीफुल लेक्स है, टूरिज्म दा भी वड्डा डिवेलपमेंट हो सकती है, इत्थे बहुत वड्डियां संभावना इस शहर दे विच, इंटैलीजेंट लोग हैं, दुनिया के प्रसिद्ध हैं इस शहर के लोग कि उन्होंने अपना किन्ने IAS अफसर विदेशों के फॉरन सरकारों के किन्ने ही मंत्री हुशियारपुर के हैं इस जिले के इस शहर के तो उन्होंने सारिया के साथ दे नाल मैं इस नवी इस असी एक सियासत की नवी शुरुआत करनी चाहते हाँ। एक नवा युग बदल वाला है, एक नवा इतिहास रचन वाला है जिसकी असी शुरुआत करनी है। दूजे के नैगेटिव गुणा उछाल के नहीं, दूजे दिया कमजोरिया दूजे लीडर दियाँ उछाल के नहीं, असी अपने पॉजिटिव गुणा के नाल अपनी सेवा जो करते रहे हुण तक उस दे आधार पर तो जे वो सेवा सानू जे सरकार दे विच आउण दा मौका मिलता वो असी सेवा 10 गुणा वध कर सकते हाँ। सेवा तो मेरा भाव है कि असी होम फॉर होमलैस प्रोजैक्ट के नाल 60 तो वध घर बना चुके हैं इस हल्के दे विच ही, तो साडा 1000 घर बनाउण दा टीचा है। तो जे असी तुहाडे सहयोग दे नाल सरकार दे विच आउंदे आ तो असी उस टीचे नू अगले कुछ सालों दे विच बड़े आराम नाल पूरे कर सकते हैं। सर किदां महसूस हो रहा पहले तुसी लोकां दी सेवा करदे जी तां घर बनाउण दी गल करदे आपां हुण तुसी राजनीति च आ गए आ, हाँ जी लगदा अगे तुसी सेवा उह वी नाल जारी रखोगे नाल इहदे नाल? देखो सेवा पहला जारी रहेगी, राजनीति मेरे लिए नंबर 2 आ, समाज सेवा मेरे नंबर 1 है, मेरी प्रायोरिटी वो सेवा उस तरह जारी रहेगी। मेरे सहयोगी सज्जन असी उस तरह करते रहेंगे। हुण हुणे ही बसी हस्तखान तो किसी दे मैं घर दे जिहड़ा ढह गया सी उत्थे उन्हां नूं देख के आया ते उस भाईचारे नूं मैं आश्वासन दवा के आया कि छेती उन्हां दा घर शुरू किया जाएगा। कुछ दिक्कतां दा सामना भी करना पै सकदा क्योंकि पिंड दे विच जांदे आ ते ग्रोथ कई जगह हो रहा है, तो उहनूं किस हिसाब नाल तुसीं टैकल करोगे? विरोध में विरोध तो जरूरी होंदा, विरोध जे ना हो तो गल बनती नहीं। विरोध में असी अपनी पॉजिटिविटी के नाल उस विरोध में अपनी सेवा दे नाल सारे प्यार दे नाल लै के उन्हें हैंडल करांगे। किसी के विरोध के नाल असी उन्हें भड़क के नहीं एंटी विरोध नहीं करांगे। किसानों ने जिहड़ा कहा है भी रैलियां समा घट आ, रैलियां ते भी रोक लगाई है, रैलियां नहीं करनियां चाहीदियां हाँ जी। असी इसे करके असी पहला जदों मेरी टिकट अनाउंसमेंट वगैरह होनी सी असी सोचा सीगा कि हुशियारपुर के असी कुछ हज़ार का इकट्ठ करना है तो वह रैली बन जानी सी। असी किसानां दी हैल्प करन दे लई किसानां दे कारण ही उन्हां दी सोच करके असी कोई रैली नहीं की इत्थे, ताकि किसान जिहड़ा एजिटेशन चल रहा जे असी इत्थे रैलियां करन लग पए तां किसानां दे एजिटेशन नूं ਉਹਦੇ 'ਚ ਢਾਲ ਲੱਗਦੀ ਹੈ। ਬਰਾੜ ਸਾਹਿਬ
ਪਾਰਟੀ ਨੇ ਟਿਕਟ ਦੇ ਕੇ ਲਵਾਤੇ ਆ ਜਦੋਂ ਅੱਜ ਤੋਂ ਪਹਿਲਾਂ ਅਕਾਲੀ ਦਲ ਦਾ ਜਿਹੜਾ ਗਠਬੰਧਨ ਆ ਬੀਜੇਪੀ ਸਰਕਾਰ ਦੇ ਨਾਲ ਰਿਹਾ ਹੁਣ ਬੀਐਸਪੀ ਦੇ ਨਾਲ ਹੋਇਆ ਪਰ ਲੱਗ ਰਿਹਾ ਕਿ ਲੋਕਾਂ ਦਾ ਜਿਹੜਾ ਕਿ ਪੂਰਨ ਸਮਰਥਨ ਇਸ ਵੇਲੇ ਅਕਾਲੀ ਬੀਐਸਪੀ ਨੂੰ ਮਿਲੇਗਾ ਅਕਾਲੀ ਤੇ ਬੀਐਸਪੀ ਨੂੰ ਦੇਖੋ ਵੱਧ ਸਮਰਥਨ ਮਿਲੇਗਾ ਅਕਾਲੀ ਔਰ ਬਹੁਜਨ ਸਮਾਜ ਪਾਰਟੀ ਇੱਕ ਲੰਬੇ ਸੰਘਰਸ਼ ਦੇ ਵਿੱਚੋਂ ਵੱਡੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲੀਆਂ ਹੋਈਆਂ ਪਾਰਟੀਆਂ ਹਨ ਇਤਿਹਾਸਿਕ ਪਾਰਟੀਆਂ ਹਨ ਦੂਜਿਆਂ ਦਾ ਇਹ ਮੁਕਾਬਲਾ ਨਹੀਂ ਕਰ ਸਕਦੀਆਂ ਜਦ ਜੇ ਇਹ ਇਤਿਹਾਸਿਕ ਗੱਠਜੋੜ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ ਜਿਹੜਾ ਹੁਣ ਹੋਇਆ ਅਤੇ ਇਸ ਦੇ ਨਾਲ ਇਹਨਾਂ ਦੋਨਾਂ ਪਾਰਟੀਆਂ ਦੇ ਪਿੱਛੇ ਸ਼੍ਰੀ ਗੁਰੂ ਰਵਿਦਾਸ ਜੀ ਦੀ ਬਾਬਾ ਨਾਨਕ ਦੀ ਸੋਚ ਜੁੜੀ ਹੋਈ ਹੈ ਉਹਨਾਂ ਦਾ ਆਸ਼ੀਰਵਾਦ ਹੈ ਜਿਹੜਾ ਕਿ ਹੁਣ ਇਸ ਵੇਲੇ ਪਹਿਲੀ ਵਾਰ ਪੰਜਾਬ ਦੀ ਧਰਤੀ ਦੇ ਉੱਤੇ ਇੰਪਲੀਮੈਂਟ ਹੋਏਗਾ ਔਰ ਸਾਨੂੰ ਮੈਨੂੰ ਮਾਣ ਹੈ ਕਿ ਇਹਨਾਂ ਦੋਨਾਂ ਪਾਰਟੀਆਂ ਨੇ ਮੈਨੂੰ ਮੈਦਾਨ ਦੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਅਤੇ ਮੈਂ ਇਹਨਾਂ ਦੀ ਸੋਚ 'ਤੇ ਪੂਰਾ ਉਤਰਾਂਗਾ ਦੇਖੋ ਜਿੱਤ ਹਾਰ ਵਾਹਿਗੁਰੂ ਪਰਮਾਤਮਾ ਦੇ ਪ੍ਰਭੂ ਦੇ ਹੱਥ ਹੁੰਦੀ ਹੈ ਉਸ ਦੀ ਸਾਨੂੰ ਕੋਈ ਚਿੰਤਾ ਨਹੀਂ ਜਿਹੜੀ ਚੋਣ ਵੀ ਲੜਨੀ ਹੈ ਮੈਂ ਆਪਣੇ ਸਹਿਯੋਗੀਆਂ ਨੂੰ ਵੀ ਸਾਰਿਆਂ ਨੂੰ ਇਹਨਾਂ ਨੂੰ ਕਹਿੰਦਾ ਕਿ ਆਪਾਂ ਇਹ ਚੋਣ ਖੁਸ਼ ਮਾਹੌਲ 'ਚ ਲੜਨੀ ਹੈ ਕੋਈ ਨੈਗੇਟਿਵਿਟੀ ਦੇ ਵਿੱਚ ਨਹੀਂ ਲੜਨੀ ਕਿਸੇ ਨਾਲ ਝਗੜਾ ਕਰਕੇ ਨਹੀਂ ਲੜਨੀ ਅਤੇ ਜਿਹੜੀ ਜਿੱਤ ਹਾਰ ਹੋਏਗੀ ਸਾਨੂੰ ਉਹਦੀ ਜਿੱਤ ਦੀ ਬਹੁਤੀ ਖੁਸ਼ੀ ਨਹੀਂ ਹਾਰ ਦਾ ਬਹੁਤਾ ਗਮ ਨਹੀਂ ਇੱਕ ਅਡੋਲ ਮਨ ਨਾਲ ਚੱਲੇ ਹੋਏ ਹਾਂ ਅਸੀਂ ਪਹਿਲਾਂ ਤਾਂ ਮੰਨਦੇ ਸੀ ਕਿ ਸਾਡਾ ਕਾਂਗਰਸ ਪਾਰਟੀ ਨਾਲ ਹੀ ਮੁਕਾਬਲਾ ਹੈਗਾ ਕਿਉਂਕਿ ਦੂਜੀਆਂ ਬੀਜੇਪੀ ਤਾਂ ਕਾਫੀ ਕਿਸਾਨਾਂ ਦਾ ਵਿਰੋਧ ਕਰਕੇ ਬੈਕਫੁੱਟ 'ਤੇ ਚਲੀ ਗਈ ਆ ਜਿਹਦੇ 'ਚ ਮੈਂ ਦੇਖਦਾ ਹਾਂ ਕਿ ਜਿਹੜੇ ਬੀਜੇਪੀ ਦੇ ਲੋਕਲ ਨੇਤਾ ਉਹਨਾਂ ਵਿਚਾਰਿਆਂ ਦਾ ਐਡਾ ਕਸੂਰ ਨਹੀਂ ਕਸੂਰ ਤਾਂ ਮੋਦੀ ਅਤੇ ਸ਼ਾਹ ਦਾ ਹੀ ਹੈ ਇਹ ਤਾਂ ਵਿਚਾਰੇ ਉੱਦਾਂ ਹੀ ਰਗੜ ਹੋ ਗਏ ਉਹਦੇ ਵਿੱਚ ਅਤੇ ਫਿਰ ਆਮ ਆਦਮੀ ਪਾਰਟੀ ਹੈਗੀ ਹੈ ਜਿਹੜੀ ਉਹ ਤੁਸੀਂ ਦੇਖਦੇ ਹੋ ਕਿ ਭਗਵੰਤ ਮਾਨ ਚੁੱਪ ਕਰਕੇ ਬੈਠ ਗਿਆ ਉਹੀ ਉਹਨਾਂ ਦਾ ਮੇਨ ਨੇਤਾ ਸੀ ਉਹ ਭਗਵੰਤ ਮਾਨ ਨੂੰ CM ਦਾ ਕੈਂਡੀਡੇਟ ਡਿਕਲੇਅਰ ਨਹੀਂ ਕਰ ਰਿਹਾ ਹੋਰ ਉਹਨਾਂ ਦੇ ਕੋਲ ਹੈ ਨਹੀਂ ਕੋਈ ਅਤੇ ਮੇਰਾ ਖਿਆਲ ਹੈ ਛੇਤੀ ਦੋ ਫਾੜ ਹੋ ਜਾਣੀ ਹੈ ਪਾਰਟੀ ਅਤੇ ਤੀਜੀ ਰਹਿ ਗਈ ਕਾਂਗਰਸ ਦੀ ਗੱਲ ਕਾਂਗਰਸ ਦਾ ਤੁਸੀਂ ਦੇਖ ਹੀ ਰਹੇ ਹੋ ਕਾਂਗਰਸ ਦਾ ਕਿੱਦਾਂ ਖਿਲਾਰਾ ਪਿਆ ਅਤੇ 4.5-5 ਸਾਲ ਕੈਪਟਨ ਸਾਹਿਬ ਬਾਹਰ ਹੀ ਨਹੀਂ ਆਏ ਕੋਈ ਕੰਮ ਨਹੀਂ ਕੀਤੇ ਮੰਤਰੀਆਂ ਨੂੰ ਮਿਲੇ ਨਹੀਂ MLA ਨੂੰ ਮਿਲੇ ਨਹੀਂ 20-25 OSD-ਆਂ ਦੀ ਫੌਜ ਲਾਤੀ ਜਿਹੜੀ ਕਿ ਸਰਕਾਰ ਨੂੰ ਚਲਾਉਂਦੀ ਰਹੀ ਆ ਅਫਸਰਸ਼ਾਹੀ ਚਲਾਉਂਦੀ ਰਹੀ ਆ ਲੋਕਾਂ ਦੀ ਲੁੱਟ ਕਸੁੱਟ ਪੂਰੀ ਤਰ੍ਹਾਂ ਹੋਈ ਆ ਅਤੇ ਹੁਣ ਵਿਚਾਰੇ ਚੰਨੀ ਨੂੰ ਬਲੀ ਦਾ ਵੱਕਰਾ ਬਣਾ ਕੇ ਉਹਨਾਂ ਨੂੰ CM ਲਗਾ ਦਿੱਤਾ ਗਿਆ ਜੇ ਲੋਕ ਪੰਜਾਬ ਪ੍ਰਤੀ ਇਮਾਨਦਾਰ ਹੁੰਦੇ ਜੇ ਕਾਂਗਰਸ ਵਾਲੇ ਪੰਜਾਬ ਪ੍ਰਤੀ ਵਫ਼ਾਦਾਰ ਹੁੰਦੇ ਅਤੇ ਚਰਨਜੀਤ ਸਿੰਘ ਚੰਨੀ ਨੂੰ 2 ਸਾਲ ਪਹਿਲਾਂ CM ਲਗਾਉਂਦੇ ਅਤੇ ਹੁਣੇ ਉਹਨਾਂ ਨੂੰ ਧੋਖਾ ਦੇ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹਨਾਂ ਨੇ ਉਹਨੂੰ CM ਲਗਾਇਆ ਜਿਸ ਦਾ ਕਿ ਫਿਰ ਵੀ ਮੈਂ ਚਲੋ ਕਹਿੰਦਾ ਕਿ ਇੱਕ ਇਤਿਹਾਸਿਕ ਗੱਲ ਹੋਈ ਆ ਮੈਂ ਚੰਨੀ ਜੀ ਦਾ ਸਵਾਗਤ ਕਰਦਾ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ CM ਲਗਾਇਆ ਕਿ ਫਿਰ 1.5 ਮਹੀਨੇ ਦੇ ਸਮੇਂ 'ਚ ਉਹ ਕਰਨਗੇ ਕੀ ਮੈਂ ਅਸੀਂ ਤਾਂ ਚਾਹੁੰਦੇ ਹਾਂ ਕਿ 1.5 ਮਹੀਨੇ ਦੇ ਵਿੱਚ ਉਹ ਇਤਿਹਾਸਿਕ ਕੰਮ ਕਰ ਜਾਣ ਪਰ ਸਮਾਂ ਬਹੁਤ ਘੱਟ ਹੈ ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਸਿਸਟਮ ਕਿੱਦਾਂ ਚੱਲਦਾ ਹੁਸ਼ਿਆਰਪੁਰ ਦੀ ਗੱਲ ਕਰੀਏ MLA ਰੋੜਾ ਜੋ ਵੀ ਮਿਨਿਸਟਰ ਸੀ ਉਹਨਾਂ ਨੂੰ ਲਾ ਦਿੱਤਾ ਗਿਆ ਹੈ ਤਾਂ ਉਹਨਾਂ ਤੇ 26 ਵਾਲੀ ਸਹੀ ਨਹੀਂ ਪਾਈ ਕਿ ਉਹਨਾਂ ਤੇ ਇਲਜ਼ਾਮ ਲਗਾਏ ਗਏ ਕਿੱਦਾਂ ਦੇ ਦਿੰਦੇ ਦੇਖੋ ਮੈਂ ਉਹਨਾਂ ਦਾ ਨਿੱਜੀ ਤੌਰ ਤੇ ਕੋਈ ਵਿਰੋਧ ਨਹੀਂ ਕਰਨਾ ਚਾਹੁੰਦਾ ਜੋ ਵੀ ਮੈਂ ਸੁਣਿਆ ਉਹਨਾਂ ਬਾਰੇ ਅਖਬਾਰਾਂ ਤੋਂ ਜਾਂ ਨਿਊਜ਼ ਮੀਡੀਆ ਤੋਂ ਹੀ ਸੁਣਿਆ ਹੈਗਾ ਜੇ ਉਹਨਾਂ ਨੇ ਕੁਝ ਗਲਤ ਕੀਤਾ ਜਿਹੜਾ ਕਿ 37 ਕਰੋੜ ਦਾ ਕਹਿੰਦੇ ਘਟਾਲਾ ਹੋਇਆ ਤੇ ਉਹ ਬਹੁਤ ਗਲਤ ਹੈਗਾ ਤੇ ਜੇ ਉਹਦੇ ਵਿੱਚ ਉਹ ਨਿਰਦੋਸ਼ ਹਨ ਤੇ ਉਹਨਾਂ ਨੂੰ ਉਹਦੀ ਕਲੀਅਰੈਂਸ ਮਿਲਣੀ ਚਾਹੀਦੀ ਹੈ ਜੇ ਉਹ ਦੋਸ਼ੀ ਹਨ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਠੀਕ ਹੈ ਠੀਕ ਹੈ